ਜਾਣਾ ਹੁੰਦੇ ਸਾਲਾ ਦੂਰ ਹੋ ਗਿਆ ਪਹਿਲਾਂ ਤਾਂ ਲੱਗਦਾ ਹੁੰਦਾ ਮੈਨੂੰ ਜਲਦੀ ਹੈਗੀ ਨਹੀਂ ਕਿ ਡੱਬੀ ਆ
ये का दूसरे से मंगा लो बहुत बहुत कम सीरियस रखेंगे ऐसा चाबी पाना जी नहीं मेरे को नहीं कोई काम चाहिए भाई ते साथ में अपना गाल आदत से काट टूट गया था काट टूट गया काटे था काटे बिल्कुल का नाम लगा था इसके कैब आ गया ना इसका ये बात है ये जो घंटे का होगा और ऐसे नाम लगा चलन दी है वीडियो चलन दी है लगने पता जी लगा इन्हें जाके काटे रोकना आधे काटे दे
ਮੇਰੇ ਨਾਲ ਪੰਗੇ ਪੈਂਦੇ ਲੋਕਾਂ ਦੇ ਇਹਦਾ ਭੰਗੜੇ ਪੈਂਦੇ ਸਾਡੇ ਪੰਗੇ ਕਹਿੰਦੀ ਨਹੀਂ ਜਾਣਾ ਡਾਟਾ ਚੈੱਕ ਕਰ ਲੈਣੀ ਉਹ ਮੈਨੂੰ ਕਹਾ ਠੀਕ ਹੈ क्या भाई कर दो काम ला दो बढ़िया आई नो ਟੈਬਟਾ ਟੂਟਾ ਚੈੱਕ ਕਰੋ ਯਾਰ ਇਹਨੂੰ ਬਹੁਤ ਲੱਗ ਗੂਗਲ ਦੇ ਕੋਈ रात नहीं करना हमारे तो सिरे ਵੀਰ ਮੇਰੇ ਨਾਲ ਕੋਈ ਗੰਗਾ ਜਲੀ ਲਿਆਓ ਤਰੌਂਕੀ ਇੱਥੇ ਦੁਕਾਨੇ ਜਿਹੜੀ ਗੱਡੀ ਹੋਣੀ ਜਾਣ ਦਾ ਨਾਂ ਨਹੀਂ ਲਾਉਂਦੀ ਉਹ ਇਹਦਾ ਇੰਜਨ ਪਹਿਲਾਂ ਨਹੀਂ ਹੋਇਆ ਹੀ ਉਹ ਸਾਡੇ ਤੇ ਆ ਦੇਖੋ देखो ना ਆਦਾ
ਨਹੀਂ ਆਉਂਦਾ ਇਹਦਾ ਮੈਂ ਨੰਨਾ ਨਹੀਂ ਪਤਾ ਕਿਹੜਾ ਪੰਜ ਇਹਦੇ ਨਾਲ ਦਾ ਨਾ ਉਹ ਕੂਲਰ ਪਲਾਸਟਿਕ ਦਾ ਦੇਣੀ ਰਗੜਿਆ ਜੀ ਇਹਦਾ ਸਿੰਗਲ ਆ ਕਲਦੀਨੇ ਵਾਲਾ ਸਿੰਗਲ ਆ ਤਾਂ ਇੱਕ ਤੇ ਨਿਸ਼ਾਨੀ ਲਾਈ ਆ ਹੁਣ ਦੋ ਫਾਇਦੇ ਆ ਪਲਟੀ ਨੇ ਵੀ ਪੈਂਦਾ ਤੇ ਪਲਸਰ ਨੂੰ ਦੇਖ ਨੂੰ ਵੀ ਪੈ ਜਾਂਦਾ ਰਣਜੋਤ ਕੋ ਜਾਣਾ ਪੈਂਦਾ ਸੀ ਨਾ ਲੈਣ ਨੂੰ ਬਾਬੇ ਰਣਜੋਤ ਵਾਲਾ ਨਹੀਂ ਇਹ ਆਹੋ ਉਹ ਜਾਣਾ ਪੈਂਦਾ ਸੀ ਲੈਣ ਉਹਦਾ ਦੇਤਾ ਮੈਨੂੰ ਦੇਖਾ ਨਾ ਬਸ ਉਹ ਕੰਮ ਅਸੀਂ ਖਤਮ ਕਰਤਾ ਤੇ ਬਸ ਹੁਣ TVS ਤੇ ਕਿਸੇ ਦਿਨ ਰੱਖਣਾ ਜੇ TVS ਵੀ ਪੈ ਗਿਆ ਤਾਂ ਆਲੀ ਡਿਮਾਂਡ ਬਣ ਜਾਣਾ ਇਹ ਲੋ ਇਹ ਬੋਲਣਾ ਮੈਂ ਸਵੇਰੇ ਬਣਨਾ ਆ ਜੇ ਤੁਹਾਨੂੰ ਤਾਂ ਹੀ ਤਾਂ ਲੱਭਿਆ ਨਹੀਂ ਆਏ ਨਾ ਮਾਮਾ ਕਿਹੜੇ ਟਾਈਮ ਦਾ ਲਾਬੀ ਨੂੰ ਮੈਂ ਉਹ ਜਗ੍ਹਾ ਲੱਗਦਾ ਨਹੀਂ ਤੇ ਤੂੰ ਆਲੀ ਦੇ ਦੇ ਪਲੇਟ ਵੀ ਦੇ ਦੇ ਸਾਡੀ ਡਾਰ ਦੇ ਨਾਲ ਆਸਲ ਬੜਾਈ ਯਾਰ ਬੁੱਢੀ ਨਾ ਨਾ ਉਦਾਂ ਹੀ ਦਾਲ ਨੰਬਰ ਫੜ ਲਿਆ ਛੇਤੀ ਇਹ ਵਜੀ ਖਰਾਬ ਹੋ ਜੂ ਭਾਈ ਇੰਟਰਨੈਟ ਤੇ ਸਾਡੇ ਇੰਟਰਨੈਟ ਤੇ ਇਮੇਜ ਖਰਾਬ ਹੋ ਜੂ ਕੀ ਕੈਮਰੇ ਲੈ ਕੇ ਬੈਠੇ ਆ ਵੀ ਇਹ ਲੋਕ ਦੇਖ ਕੇ ਤਾਂ ਉਹ ਖਾ ਜੇ ਤੇ ਕੰਮ ਨਹੀਂ ਹੋਇਆ ਲਿਆ ਇੱਧਰ ਕਰ ਜਾਣਦੇ ਹੁਣ ਕੱਲੇ ਥੱਲਿਆਰੇ ਕੱਢ ਕਰਦੇ ਜੇ ਤਾਂ ਵੀ ਨਹੀਂ ਹੁੰਦਾ ਇਹ ਮਾਰਾ ਪਾ ਗਿਆ ਪੰਗਾ ਸੁਪਰੀਮ ਵੀ ਤੋਂ ਆ ਗਿਆ ਆ ਗਿਆ ਤੇ ਪਾਇਆ ਨਹੀਂ ਉੱਚੇ ਪਾਇਆ ਵਾ ਆਵਾਜ਼ ਨੂੰ ਲਾਦਾ ਗੱਡੀ ਆ ਢੀ ਰਹੀ ਹੈ ਕਿਤੋਂ ਇਹ ਉਹ ਗੁੱਲੀ ਜੀ ਕਿੱਥੇ ਗਈ ਹੁਣ ਪਟਾਕਾ ਪਾ ਦੇਂਗਾ ਮਮਾ ਸੁਨਾਲੀ ਗੱਲ ਨਹੀਂ ਨਾ ਰੋਜੀ ਕਹਿੰਦਾ ਇਹ ਤਾਂ ਬਾਬਾ ਦਾਵਾ ਕਰਨਾ बना शादी टाइम पा ਪੂਰਾ ਤੇ ਇਹਨੂੰ पूरा मोटरसाइकिल नहीं है कि ये जमा आता है लिफाफा ही नीले जी ही इधर पिया समान हो पिया ਇਹ ਚੱਲ ਪਿਆ ਕੋਲ ਭਾਜੀ और आज पीने नहीं चलाया बिना ना वेले नहीं मार कोई दा 150 मामा माफी है भाजी नहीं 150 का देना 150 माफी हो गया सामने दुकान आंदे समझ गया ना
ਤੁਹਾਡਾ ਚੈੱਕ ਕਰੀ ਮੈਂ 150 ਮਾਫ ਨਹੀਂ ਮੈਂ 150 ਮਾਫ ਦੇ ਬਰਾਬਰ ਹੀ ਆ ਕਿੰਨਾ ਦਾ 8 ਤੇ ਪਲੱਸ ਹੀ 8 10 ਦਾ ਕੀ ਆ ਚੀਜ਼ਾਂ ਵਾ ਦਾਣਾ ਬਣਾ ਚਾਹੀਦੀ ਹੈ ਆਈਡੀ ਨਾ ਦੇਵਾਂਗੇ ਉਹ ਤੂੰ ਲਾਉਂਦਾ ਹੋ ਗਿਆ ਉਹ ਹੋ ਗਿਆ 111 ਵਾਦੀ ਇੱਥੇ ਕਰਕੇ ਦੇਖ ਦਿੰਦਾ ਵਾਦੀ ਇੱਥੇ ਕਰਕੇ ਦੇਖ ਦਿੰਦਾ ਮੰਦੇ ਨਾ ਕੰਮ ਦਾਣਾ ਹੋ ਗਿਆ ਨਾ ਪੂਰਾ ਚਾਹੀਦੀ ਹੈ ਨਾ ਪਤਾ ਕੋਈ ਆ ਕੋ ਇੱਕ ਸੈਕਿੰਡ ਲੱਗਣਾ ਇੱਕ ਉਹ ਅਗਲਾ ਕੋਈ ਨਾਟਕ ਸੁਣਾਉਣਾ ਕੋਈ है नहीं है तू होर किथे दिल ला लिया कि तूने समा पूरा वीडियो बांदी पर पूरी घैंट है इदा लगता है जिदा जादू किया किसी ने वीडियो वीडियो होंगी ना इदा लगता कि हम जादू किया तारा वाला कुछ इतने पिया साडा कोई हथ नहीं लभना कोई कख नहीं लभना इदा लगता जिदा जादू का ही कसूर है हाँ जी हाँ जी दसो स्कूटी के बालों को ज्यादा मन चेता है दसन रहेगा हेडलाइट आहो मेरे हिसाब नाल मेन ही तार सड़ गई तुहाडी ज्यादा मेन तार सड़ गई है ना हाँ जी वो बल्ब स्टार्टिंग वगैरह चलो देख लें
ਸਪੀਕਰ ਕਰਨ ਕੋਲ ਛੱਡਣਾ ਨੇ ਹੁਣ ਆਈ ਰਾਤੀ ਜਾਗ ਨਹੀਂ ਰਹੇ ਅਸੀਂ ਕੀ ਕਰਨ ਦੇ ਹਨਾ ਕਹਿੰਦਾ ਮੈਨੂੰ ਗਾਲਾਂ ਕੱਢਦੇ ਆ ਜਾ ਕਹਿੰਦਾ ਮੈਂ ਚਾਲਾਂ ਹੀ ਕਰਦਾ ਕਹਿੰਦਾ ਜਿੱਦਾਂ ਮੈਂ ਨਾ ਦੁਕਾਨ ਬੰਦ ਕਰਕੇ ਕੰਮ ਕਰਦਾ ਏਦਾਂ ਕੋਈ ਕਰਕੇ ਦੱਸਦੇ ਸੱਚੀ ਨਹੀਂ ਕਰਦਾ ਨਵੀਂ ਸਟੋਰੀ ਨਹੀਂ ਨਾ ਮੈਂ ਸਰਚ ਕਰਨੀ ਕੋਈ ਤੇ ਬਾਈਕ ਲਾਉਂਦੇ ਆ ਹਾਂਡੇ ਵਾਲੇ ਨੇ ਬਹੁਤ ਆਈ ਹੈ ਹਾਂਡੇ ਵਾਲੇ ਨੇ ਬੁਲਟ ਕੱਢਿਆ ਬੁਲਟ ਅਸੀਂ ਤੇ ਰੇਟ ਵੀ ਆਦੀ 1.5 ਲੱਖ ਰੁਪਏ ਦੀ ਸਟਾਰਟਿੰਗ ਗਰੰਟੀ ਇਹਨਾਂ ਵੀ ਚਲਾਉਣਾ ਬੰਦੇ ਨੂੰ ਕੰਮ ਵੀ ਛੁੱਟੀ ਸੀ ਪੂਰੀ ਛੁੱਟੀ ਸੀ ਆ ਗਈ ਜਿਹੜੀ ਚੀਜ਼ ਸੀ ਉਹਦਾ ਕੰਮ ਪਹਿਲਾਂ ਹੀ ਖਤਮ ਹੋ ਗਿਆ ਜੀ ये वीडियो आज अपलोड होनी चाहिए है ना व्हाट्सएप उस भी हो जाएगा